दरबारे खालसा चैनल जुड़े हुए सारे वीर सत श्री अकाल जय हिंद। आज 19 जुलाई दिन मंगलवार साढ़े 8 बजे शाम प्रोग्राम शुरू कर लगे हैं खेती सत्संग। खेती सत्संग भाव दस्या हुआ पहला फिर रिपीट कर लेने हैं। आम सत्संग जो होंगे उचार किया जाता इस गल से जोर दिता जाता गुर प्यारी सत्संग जी जीवन में सफल बनाने वास्ते सत्संग दे विच आओ। साडा मैसेज है सत्संग राही पर इत्थे कुछ अलग आ कि गुर प्यारी सत्संग जी जीवन में बचाने वास्ते सत्संग आओ सत्संग दे विच आओ। उस सत्संग का नाम है खेती सत्संग। आप मंगल बुध भी है तीन दिन जुड़ गया। मंगल वाले दिन का पूरा वीर ने सलाह रखा थी सत पंजाब की बुध के वीर आप खेती सत्संग बारे गल करते हैं। हौली हौली गल करते करते विषय विषय विचार दे करते आप इस सिटे से पहुंच गए कि एक सत्संग या सत पंजाब प्रोग्राम चालू रहने चाहिए। दूसरा जो कोई तुरंत कोई कहते फौरी मसला होनू खेती सत्संग विचारा जाता। सो अज का जरा फौरी मसला जो तुरंत है वो बारे एक तो पहला सोचना ही है कि पंजाब के वक् वक् खेत्र बारिश हो रही है कितने ज्यादा हो रही है कितने घट हो रही है चुके बिना कुछ नहीं है। जिला हुशियारपुर के बीच खास तौर पर हुशियारपुर टाउन के बीच मीह बाकी सारे पंजाब से हुशियारपुर के तटवर्ती इलाके अद्धा पे चलो ये क्लाइमेट उत्ते हवावां उत्ते निर्भर करता। जिस वेले देखीदा भी आले दुआले हड़ आ गया फसलां नुकसान बहुत हो गया ते उन्हों जिस वेले डूंघाई विच देखिए ते क्योंकि इस सवाई बन गया पुछना भी पुछ के उस गल नूं सोचना भी जिहड़ी गल सो इस बरसात दे विच भी देखो की हो ही रहा। इस बरसात दे विच भी जिहड़े वीरां ने फसलां बैड उत्ते लाईआं खेती दे कुदरती कारण कीता होया पवाड़ा गुडूर ग्रामीण सिस्टम पिया उहनां जिन्ना बचाव डांदना हुंदा उह कहिंदे साडे खेत विचों पाणी बाहर रहि गिआ। देखो साडे खेत विचों पाणी नहीं बाहर गिआ इहदे बारे जिहड़े वीर जुड़े हुए ने उह जरूर जिस वेले बचाव डांदना हुंदा तां कर जां दसो। दूजा होर भी इन्फॉर्मेशन आई है कि जिन्हां खेतां दे विच एएसआर नाल बिजाई कीती गई है उह समुचे तौर ते इस गल्लों सहमत रहे कि इन्हां खेतां दे विच भी पाणी यूरिया वध बाहर घट रहा है। फिर देखो ये दोहे किन्नियां वधिया होने सूचनावां ने कि बैड प्लांटेशन के विच भी पानी जिहड़ा है बैडा उत्ते बना के वह भी खेत में जी रहा ते जिहड़ा एएसआर दा है तरीके नाल हवा मुक्त नमी मुक्त पानी मुक्त लेबर मुक्त होने की बजाय उन्हां खेतों में भी पानी काफी जी रहा। तो ये एक ऑटोमैटिकली खेतों में पानी जीरन का कितना बढ़िया कितना बढ़िया चीज तौर तरीका कुदरती तौर पर बन गया। तो यही जो कुछ कुदरती तौर पर बने
ਤੇ ਕੁਦਰਤ ਵਾਂਗ ਜਿਹਦਾ ਵਰਤਾਓ ਹੋਵੇ ਉਹਦਾ ਹੀ ਨਾਮ ਹੈ ਖੇਤੀ ਦਾ ਕੁਦਰਤੀ ਕਰਨਾ। ਸੋ ਇਹ ਤਾਂ ਗੱਲ ਸੁਭਾਵਿਕ ਆ, ਪੱਕੀ ਆ, ਜਿੰਨੀ ਆਪਾਂ ਖੇਤੀ ਦੇ ਲਾਗੇ ਕੁਦਰਤ ਦੇ ਲਾਗੇ ਨੂੰ ਜਾਵਾਂਗੇ ਓਨਾ ਹੀ ਸਾਨੂੰ ਉਹਦਾ ਆਸ਼ੀਰਵਾਦ ਪ੍ਰਾਪਤ ਹੋਏਗਾ। ਹੁਣ ਇਸ ਮਾਮਾ ਪਾਣੀ ਦੇ ਮਾਮਲੇ ਵਿੱਚ ਵੀ ਜਿੰਨੀ ਓਬਜ਼ਰਵੇਸ਼ਨ ਲੈ ਸਕੇ ਆਪਾਂ ਜਨ ਸਭੀ ਨਾਲ ਗੱਲ ਕਰਕੇ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਆ ਕਿ ਜਿਸਲੇ ਖੇਤੀ ਦਾ ਕੁਦਰਤੀਕਰਨ ਹੁੰਦਾ ਹੈ ਤੇ ਉਹਦੇ ਨਾਲ ਪਾਣੀ ਬਚਦਾ ਹੈ, ਕਿਉਂਕਿ ਪਾਣੀ ਇੱਕ ਅਹਿਮ ਤੱਤ ਹੈ ਤੇ ਕੁਦਰਤ ਦਾ ਇੱਕ ਬੜਾ ਅਹਿਮ ਹਿੱਸਾ। ਇੱਕ ਤਾਂ ਇਹ ਸੀ ਬੜੀ ਮਹੱਤਵਪੂਰਨ ਸੂਚਨਾ ਤੁਹਾਡੇ ਸਾਂਝੀ ਕਰਨ ਵਾਲੀ, ਦੂਸਰਾ ਜਿੱਥੇ ਸਮਾਂ ਆ ਗਿਆ ਅੱਜ ਆਪਾਂ 19 ਜੁਲਾਈ ਵਿੱਚ ਬੈਠੇ ਹਾਂ ਤੇ ਜਿਹੜੇ ਪਿਛਲੇ ਸਾਲ ਦਾ ਕੈਲੰਡਰ ਦੇਖਿਆ ਉਹਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆਪਾਂ ਗੰਨੇ ਬਾਰੇ, ਗੰਨੇ ਦੀ ਬਿਜਾਈ ਬਾਰੇ, ਗੰਨੇ ਦੀਆਂ ਫਸਲਾਂ ਬਾਰੇ ਉਹ ਸਾਰੀ ਗੱਲਬਾਤ ਕਰਨ ਉਪਰੰਤ ਇਹ 18 ਜੁਲਾਈ ਤੋਂ ਪਿਛਲੇ ਸਾਲ ਫਸਲ ਏਕ ਤਿਆਰੀ ਏਕ ਫਸਲ ਅਨੇਕ ਦੇ ਤਹਿਤ ਸਰਸੋਂ ਦੀ ਬਿਜਾਈ ਬਾਰੇ, ਸਰੋਂ ਦੀ ਬਿਜਾਈ ਬਾਰੇ ਗੱਲ ਸ਼ੁਰੂ ਕੀਤੀ। ਸੋ ਅੱਜ ਪਹਿਲਾਂ ਜਿਹੜੀ ਹੈਗੀ ਆ ਉਹਨੂੰ ਲੇਟ ਕੱਢ ਲਈਏ, ਲੇਟ ਕੱਢਣ ਦਾ ਭਾਵ ਹੈ ਕਿ ਜਿਹੜੀ ਗੰਨੇ ਦੀ ਬਿਜਾਈ ਆ ਉਹਦੇ ਬਾਰੇ ਗੱਲਬਾਤ ਕਰ ਲਈ। ਮੈਂ ਤਾਂ ਬਹੁਤ ਵਾਰ ਹੋ ਚੁੱਕੀ ਆ, ਕੁਛ ਵੀਰਾਂ ਨੇ ਗੰਨੇ ਦੀ ਬਿਜਾਈ ਬਾਰੇ ਪਹਿਲਾਂ ਆਪਣੇ ਸਾਧਨ ਬਣਾਏ ਹੋਏ ਨੇ, ਤਿਆਰੀ ਏਕ ਫਸਲ ਰੇਕ ਦੇ ਤਹਿਤ ਉਹਨਾਂ ਨੇ ਮੱਕੀ ਬੀਜੀ ਹੋਈ ਹੈ, ਇੱਕ ਇੱਕ ਬੈਡ ਛੱਡ ਗਏ, ਕਹਿਣ ਦਾ ਭਾਵ 8x4 ਮੱਕੀ ਬੀਜੀ ਹੋਈ ਹੈ। ਹੁਣ ਕੀ ਬੀਜ ਛਡਾਉਣੀ ਹੈ, ਅੱਜ ਬਣ ਗਈ 19 ਜੁਲਾਈ, ਹੁਣ ਸਮਾਂ ਆ ਗਿਆ ਗਾ ਅਗਸਤ ਮਹੀਨੇ ਸਹੀ ਟਾਈਮ ਤੇ ਗੰਨਾ ਲਵਾਓ। ਉਹਦਾ ਤਰੀਕਾ ਕੀ ਆ ਕਿ ਜੇ ਤਾਂ ਮੀਂਹ ਕਾਫੀ ਪੈ ਗਈ ਆ ਫਿਰ ਤਾਂ ਠੀਕ ਆ, ਜੇ ਨਹੀਂ ਪਏ ਕਿਸੇ ਖੇਤਰ ਵਿੱਚ ਆਪਾਂ ਗੰਨਾ ਲਵਾਉਣਾ, ਹੁਣ ਜਿਹੜੀਆਂ ਆਪਣੀਆਂ ਖੇੜਾ ਬੰਦ ਕੀਤੀਆਂ ਹੋਈਆਂ ਤੇ ਕੱਲਾ ਪਾਣੀ ਲੱਗ ਰਿਹਾ ਹੈਗਾ ਮੱਕੀ ਨੂੰ ਤੇ ਉਹ ਖੇੜਾ ਖੋਲ੍ਹ ਦੇਣੀਆਂ ਤੇ ਖੇੜਾ ਨੂੰ ਪਾਣੀ ਦੇ ਕੇ ਉਹਦੇ ਤੇ 8x4 ਤੇ ਗੰਨਾ ਲਾਓ। ਇੱਕ ਇੱਕ ਅੱਖ ਦੀਆਂ ਪੂਰੀਆਂ 1250 ਲੱਗਣੀਆਂ 8x4 ਦੇ ਉੱਤੇ। 8x4 ਤੋਂ ਭਾਵ ਹੈ ਉਹ ਬੈਡ ਬੜੇ ਉਹਦੇ ਗਏ ਵਾ, ਇੱਕ ਮਿੰਟ ਬੈਡ ਵਿੱਚ ਰਹਿ ਜਾਣਾ, ਦੂਜੇ ਦਿਨ 4-4 ਫੁੱਟ ਦੇ ਭੋਜ ਲਾ ਕੇ ਤੇ ਅਗਸਤ ਮਹੀਨਾ ਪਹਿਲਾ ਹਫਤਾ ਅਗਸਤ ਦਾ ਸਭ ਤੋਂ ਬਿਹਤਰ ਹੈ ਗੰਨਾ ਲਗਾਉਣ ਵਾਸਤੇ। ਅਗਲਾ ਪਾਰਟ ਇਹਦੇ ਵਿੱਚ ਸਿਰਫ ਅਸੀਂ ਆਪ ਤੇ ਦੇਖਦੇ ਰਹੇ, ਆਪਣੇ ਪਿੰਡ ਵੀ ਲਾਉਂਦੇ ਰਹੇ ਹਾਂ, 2 ਬੰਦੇ ਚਾਹੀਦੇ, ਸਾਡੇ ਨਿਆਣੇ ਸੀਗੇ 18-20 ਸਾਲ ਵਾਲੇ, ਉਹਨਾਂ ਨੂੰ ਕਹਿ ਕੇ ਸਵੇਰੇ ਲੱਗੇ ਤੇ ਸ਼ਾਮ ਤੱਕ 2 ਕਿੱਲੇ ਲਾ ਕੇ ਪਰੇ ਕੀਤੇ, ਕਿਉਂਕਿ ਉਹਨਾਂ ਦਾ ਬਰੋਟੇ ਲਾਉਣ ਲੱਗੇ, ਪੋਰੀਆਂ ਲਾਉਣ ਲੱਗੇ, ਲੱਕ ਵਿੱਚ ਪਤਾ ਲੱਗਾ। ਸੋ ਕਿੰਨਾ ਵਧੀਆ, ਕਿੰਨਾ ਸਸਤਾ ਤੇ ਕਿੰਨਾ ਬਿਹਤਰ ਤਰੀਕਾ ਹੈ। ਇਹਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਮੱਕੀ ਲਾਈ ਆ ਉਹ ਵੱਢ ਹੋ ਜਾਣੀ ਆ, ਅਗਸਤ ਸਪਤੰਬਰ ਮਹੀਨੇ ਵਿੱਚ ਤੁਸੀਂ ਇਹਦੇ ਵਿੱਚ ਆਲੂ ਲਗਾਉਣੇ ਆ, ਤੁਸੀਂ ਇਹਦੇ ਵਿੱਚ ਦੁਆਬੇ ਦੇ ਵਿੱਚ ਆਲੂ ਲਾਉਂਦੇ ਆ, ਆਲੂ ਲਗਾਉਣੇ ਆ, ਨਹੀਂ ਆਲੂ ਲਾਉਣੇ ਆ ਹੋਰ ਵੀ ਕਈ ਕੁਛ ਲੱਗ ਸਕਦਾ। ਸਤੰਬਰ ਵਿੱਚ ਖੀਰੇ ਵੀ ਲੱਗ ਸਕਦੇ ਆ, ਸਤੰਬਰ ਦੇ ਪਹਿਲੇ ਹਫ਼ਤੇ ਖੀਰੇ 3-3 ਫੁੱਟ ਤੇ ਲਾਉਣੇ ਆ, ਸੈਂਟਰ ਦੇ ਵਿੱਚ 3-3 ਫੁੱਟ ਤੇ ਖੀਰੇ ਦਾ ਬੀਜ ਲਗਾਉਣਾ, ਲਾਉਣਾ ਕਿੰਨਾ ਡੂੰਘਾ, ਅੱਧੀਆਂ ਚ ਆਲੂ ਹੋਵੇ ਖੀਰੇ ਹੋਵੇ। ਇਹ ਤੋਂ ਬਾਅਦ ਵੀ ਸਾਰੀ ਸਿਆਲੋ ਸਬਜ਼ੀ ਸ਼ੁਰੂ ਹੋ ਜਾਣੀ ਆ ਤੇ ਇਹਦੇ ਨਾਲ ਜਿਹੜਾ ਹੈ ਅਗਸਤ ਦੇ 15 ਅਗਸਤ ਤੋਂ ਬਾਅਦ ਆਪਾਂ ਲਾਉਣੀ ਹੈਗੀ ਆ ਸਰੋਂ। ਸਰੋਂ ਬਾਰੇ ਵਿਸ਼ੇਸ਼ ਤੌਰ ਤੇ ਯਾਦ ਕਰ ਦਈਏ ਕਿ ਪਿੱਛੇ ਆਪਾਂ ਸੰਕਲਪ ਲਿਆ ਸੀ ਤੇ ਬੀਜਾਂ ਵੀਰਾਂ ਨੂੰ ਸਰੋਂ ਦਾ ਬੀਜ ਦਿੱਤਾ ਸੀ ਬਤੌਰ ਪ੍ਰਸ਼ਾਦ, ਅਗੇਤੀ ਸਰੋਂ ਦਾ ਵੀ, ਪਛੇਤੀ ਸਰੋਂ ਦਾ ਵੀ। ਅਗੇਤੀ ਸਰੋਂ ਦਾ ਵੀ ਪਿੰਡ ਮੁੱਕ ਗਿਆ ਸੀ, ਉਹ ਧੀਰਾ ਪੱਤਰਾ ਤੋਂ ਹੋਰ ਆ ਗਿਆ ਸੀ ਤੇ ਆਪਾਂ ਇਹ ਕੋਈ ਤਕਰੀਬਨ 262 ਕਿਸਾਨਾਂ ਨੂੰ ਅਗੇਤੀ ਪਛੇਤੀ ਸਰੋਂ ਦਾ ਬੀਜ ਦਿੱਤਾ ਗਿਆ ਸੀ ਤੇ ਇਹ ਬੇਨਤੀ ਕੀਤੀ ਗਈ ਸੀ ਕਿ ਇਹਦੇ 10-10 ਬੂਟੇ ਤੁਸੀਂ
अगेती देवी दस मिनट जल अप्रैल जोड़ी पकड़ी हो भी सुनो ये रख के आप भी निश्चा दे करके बी बना के ये काम तैयार करके किसानों बोलना उम्मीद करते हैं कुछ भी ना रखा होगा जे ना रखा है वो शेयर कर जे नहीं रखा वो डिमांड दस दिन ताकि आने वाले समय में जिस पास चलना उस पास अगलिया फसल वास्ते अपनी तैयारी करिए आने वाले टाइम सारे कुछ समय सिर लगाइए क्योंकि काल का अपना बहुत बड़ा योगदान है ये फसल के उत्पादन वास्ते सो वो भी थानू तरीका कई बार दसिया सरों वढ़ भी ली है कि अगेती सरों तो पछेती सरों किवें किवें लाउणी है उन्होंने दोवां का बीज का फर्क भी दसिया आस कर रहे हैं ऐतकी कोई बीज होर भी दिता जाए गल हुई सरदार सिंह वाला वो कहते अज कुछ ऐकी बदला के कुछ अगेती सर सो ये मुताबिक किसी वीर का कोई सवाल जवाब कोई विचार टादरा समझा हो सो ईएसआर जिंदाबाद हो गई है रिजल्ट बड़े वधिया आ रहे ने वीर वालों बहुत वधिया वीडियो बना के कली कली गल चित चित दसी जा रही है तो हूँ कुलदीप सिंह जी वीर को सवाल से जवाब हाँ जी संदीप सिंह जी सत्या जी मक्की लगी जी अपने हेलो जी जी गन्ने वाली बंद की जी खाली मैं सब्जी लाई हुई है जी तो भी नुकसान तो नहीं है जी गन्ने उगन जी ये फायदा ही कोई गल हाँ जी जेड़े पासे हाँ जी जेड़े पासे गन्ना लगना जी उत्थे मूली लाई थी जी ते मूली 100-125% ही बची है जी गर्मी बहुत ज्यादा थी 20 मई लाई थी जी 25% बहुत पर इको गल का ख्याल रखना कि गन्ना लाना 4-4 फुट दे हाँ जी हाँ जी पता जी बाकी तो सारा ना जी नरमा जी तीन कनाल जी नरमा काम नहीं चाहता जी लाया वह भी मई नी है जी नरमे की गल हो गई तेला बहुत ज्यादा पै रहा जी ओह अच्छा तेला बहुत ज्यादा पै रहा जी ते पहला तो उन्हें पहला एक महीना तो ग्रोथ बहुत की जी ਜਿਹੜਾ ਨਰਮਾ ਸਾਡੇ ਗੁਆਂਢੀਆਂ ਨੇ ਲਾਇਆ ਸੀ ਸਾਡੇ ਤੋਂ 12 ਦਿਨ ਪਹਿਲਾਂ ਜੀ ਉਹਦੇ ਬਰਾਬਰ ਜਾ ਉੜਿਆ ਸੀ ਇੱਕ ਮਹੀਨੇ ਚ ਠੀਕ ਹੈ ਜੀ ਕਿੱਥੋਂ ਬੋਲਦੇ ਤੁਸੀਂ ਅਸੀਂ ਕੋਟਕਪੂਰੇ ਤੋਂ ਜੀ ਪਿੰਡ ਦਾਸ ਕੋਟਕਪੂਰੇ ਤੋਂ ਉੱਥੇ ਟੋਡੇ ਦੁਕਾਨ ਤੇ ਹੋਣਾ ਹਾਂ ਹਾਂ ਜੀ ਹਾਂ ਜੀ ਆਪਣੇ ਕੋਟਕਪੂਰਾ ਜੀ ਆਪਣਾ ਸ਼ਹਿਰ ਹੀ ਪੈਂਦਾ ਜੀ ਉਹ ਆਪਣੇ ਖੇਤਾਂ ਚ ਘਰ ਆ ਜਾਂਦੇ ਸੀ ਭਾਵੇਂ ਰੋਡ ਤੇ ਬਾਹਰ ਬਾਹਰ ਜੀ ਵੱਡੇ ਹਾਈਵੇ ਤੇ ਜੀ ਨੈਸ਼ਨਲ ਹਾਈਵੇ ਤੇ ਮੰਜਾ ਨੂੰ ਪਤਾ ਹੀ ਜੀ ਕੱਲ ਨੂੰ ਆਪਣੇ ਫੋਟੋ ਖਿੱਚ ਕੇ ਭੇਜ ਠੀਕ ਹੈ ਜੀ ਡਾਕਟਰ ਵਾਲੇ ਨੰਬਰ ਤੇ ਭੇਜ ਦੇ ਕਿ ਕੁਲਦੀਪ ਸਿੰਘ ਵਾਲੇ ਨੰਬਰ ਤੇ ਜੀ ਸ਼ਾਮ ਨੂੰ ਤੇ ਦੱਸ ਦੇ ਠੀਕ ਹੈ ਜੀ ਹੋਰ ਕੋਈ ਵੀਰ ਜੀ ਠੀਕ ਹੈ ਜੀ ਹਾਂ ਜੀ ਲੱਖਾ ਸਿੰਘ ਜੀ ਦੱਸਾ ਸਤਿ ਸ਼੍ਰੀ ਅਕਾਲ ਜੀ ਸਤਿਕਾਲ ਜੀ ਲੱਖਾ ਸਿੰਘ ਸਤਿਕਾਲ ਹਾਂਜੀ ਡਾਕਟਰ ਸਾਹਿਬ ਇੱਕ ਨਾ ਜੀ ਮੇਰੇ ਮੈਂ ਨਾ ਜੀ ਨਰਮੇ ਦੇ ਵਿੱਚ ਮੱਕੀ ਲਾ ਲਈ ਸੀ ਗਲਤੀ ਨਾਲ ਜੀ ਤੇ ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹ ਮੱਕੀ ਕੱਢਣ ਤੋਂ ਬਾਅਦ ਜਿਹੜਾ ਗੰਨਾ ਹੈ ਮੈਂ ਮੱਕੀ ਵਾਲੀਆਂ ਚ ਲਾ ਦੂੰਗਾ ਨਰਮੇ ਦੇ ਵਿੱਚ ਹੀ ਗੰਨਾ ਲੱਗ ਜੂਗਾ ਜੀ ਤੇਰੀ ਮੱਕੀ ਕਿੱਡੀ ਕਿੱਡੀ ਹੋ ਗਈ ਸਰ ਮੱਕੀ ਤਾਂ 15 ਕੁ ਦਿਨਾਂ ਤੱਕ ਮਤਲਬ ਪੂਰੇ ਫੁੱਲ ਦਾਣੇ ਹੋ ਜਾਣਗੇ ਉਹ ਚ ਜੀ ਅੱਛਾ ਫੇਰ ਤੂੰ ਮੱਕੀ ਦੀ ਛਲੀਆਂ ਵੇਚਦੇ ਛਲੀਆਂ ਹੈਗੀਆਂ ਜੀ ਵਧੀਆ ਹੈਗੀਆਂ ਮੈਂ ਹੁਣ ਇਹ ਦੇਖਦਾ ਸੀ ਇੱਕ ਤਾਂ ਉਹ ਧੱਕਾ ਲਾ ਰਹੀ ਹੈ ਜੀ ਨਰਮੇ ਨੂੰ
यार मैं गल सुनना मेरी अज का भा हुशियारपुर मंडी का 350 रुपए कुमान वा मतलब क्विंटल कि हो गया 350 750 700 850 रुपए क्विंटल हो गया पूनी का भा हो लैना किन्नी आ मक्की किन्ना एरिया बेटा लखा सिंह जी नेटवर्क की प्रॉब्लम आ गई अच्छा चलो होर किसी वीर पूछ लो हाँ जी होर किस हाँ जी होर किसी वीर का सवाल आओ कर सकते जी हैं भाई ਹਰਿੰਦਰ ਸਿੰਘ ਰਿਆੜ ਹਾਂਜੀ ਕਰੋ ਜੀ ਅਨਮੀਤ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਹਿਬ ਤੇ ਮੈਂ ਨਾ ਜੀ ਤੇ ਤਿੰਨ ਇੱਕ ਕਨਾਲ ਦੇ ਵਿੱਚ ਮੱਕੀ ਬੀਜੀ ਹੈ ਜੀ ਬੈਡਾਂ ਤੇ हाँ जी बैडा ते लगभग छलिया लग गई पूरी मैं गड्ढा लाना हूं उस तीन कनाल दे एक ट्रायल ही करना वा अपने गुड ग्रो पकौड़ा तकनीक का बाकी तुसी गन्ने की गल भी कहते भी वो चार बाय चार से बैड तो बैड 8 फुट की दूरी किन्ना दस दे बैड बनाया ना हाँ जी हाँ जी चार चार फुट दे हाँ जी हाँ जी ओहो ही मतलब 2.5 फुट का बैड ते 9-9 इंच दी खाली हाँ ठीक है बढ़िया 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 ते ये मक्की तुसी एक एक बैड छड़ के लगाई है ना हाँ जी एक एक बैड छड़ के हूँ जिहड़ा बैड खाली है हाँ जी हाँ जी उत्थे तुसी गन्ना लाउणा अच्छा ये एक मैं पूछना होर भी इतने ना मेरे एक मित्री आ पिंड दे मेरे ते उन्होंने ना 85 मैं 85 गन्ना लाउणा आ हां ते उन्हां को गन्ना हैगा वा अपने मतलब 85 दा मूढ़ा गन्ना पिछले मतलब साल उन्हां लाया गाड़ी हुण फिर उन्हां रख्या आ ते मैं मतलब पूछना चाहुंदा भी उन्हां को मैं लै के ओ बी ला सकदा 85 दा ਤੁਸੀਂ ਨਾ ਜੇ ਪਿਛਲੇ ਸਾਲ ਦਾ ਮੋਢਾ ਰਹਿ ਗਿਆ ਹਾਂਜੀ ਹਾਂਜੀ ਇਹ ਵਧੀਆ ਗੱਲ ਵਾ ਜਿਹੜਾ ਗੰਨੇ ਦਾ ਅੱਧੇ ਦਾ ਉੱਪਰਲਾ ਪਾਸਾ ਹੈ ਨਾ ਹਾਂਜੀ ਉਹਨੂੰ ਭਰ ਦਿਓ 1250 ਪੂਰੀ ਉਹਦੀਆਂ ਬਣਾਉਣੀਆਂ ਥੱਲੇ ਦਾ ਰਹਿਣ ਦਾ ਠੀਕ ਹੈ ਜੀ 70 ਗੰਨੇ ਸਾਰੇ ਲੱਗਣੇ ਆ ਉਤਲੇ 500 ਫੁਟਾਰ ਛੇਤੀ ਹੁੰਦੀ ਆ ਉਹਦੇ ਵਿੱਚ ਜਿਹੜੀ ਲੱਗੀ ਹੁੰਦੀ ਨਾ ਉਹ ਛੇਤੀ ਫੁੱਟਦੀ ਆ तीन कनाल का कुछ ना लगा यार 8 कनाल 70 गन्ने तीन डिवाइड कर लो तीन कनाल का कुछ भी ना है बहुत चंगा लाओ तुसी फिर भी कोई तकलीफ कोई ना समझ आके पूछ लो ठीक है धन्यवाद थैंक यू हाँ जी हाँ जी लखा सिंह जी मैं एक उस मक्की में दुकाना नरमे तो बाहर कट चुके हैं जी भी ओ मक्की वाले खंभां दे विच मैं गन्ना ला सकदा जी नरमे दे विच गन्ना लग जूगा जी लग जूगा तू यार मक्की नूं खत्म कर दे चलो नरमे टिंडिया खेण से भी प्रभाव पाना
हाँ जी होर कोई वीर जी हाँ जी कोई होर है तो दसो जी हाँ जी हाँ जी संदीप जी अनम्यूट करो संदीप जी ਸਤਿਕਾਰ ਜੀ ਮੈਂ ਨਾ ਮੱਕੀ ਦੀਆਂ ਛੱਲਗਾਂ ਬਾਰੇ ਪੁੱਛਣਾ ਸੀ ਮੱਕੀ ਦੀਆਂ ਛੱਲਗਾਂ ਵੇਚਣਗਾ ਜ਼ਿਆਦਾ ਫਾਇਦੇਮੰਦ ਕੀ ਜੀ ਬਾਅਦ ਚ ਛੱਲਗਾਂ ਕੱਢ ਕੇ ਦੂਜੇ ਦਾਣੇ ਵੇਚਣੇ ਆ ਜੀ ਆਪਾਂ ਮੱਕੀ ਆਮ ਵੇਚਦੇ ਅੰਦਾਜ਼ਾ ਲਾ ਲਾ ਮੈਂ ਤਾਂ ਅੱਜ ਦਾ ਭਾਅ ਤੁਹਾਨੂੰ ਦੱਸਦਾ ਹੁਸ਼ਿਆਰਪੁਰ ਮੰਡੀ ਦਾ 350 ਰੁਪਏ ਪਰ ਮਣ ਸੀਗਾ ਕਹਿਣ ਦਾ ਬਾਬੇ 850 ਰੁਪਏ ਕੁਆਰਟਰ ਸੀ ਉਹਦੇ ਮੁਤਾਬਕ ਕਰ ਲਓ ਮੇਰੇ ਮੁਤਾਬਕ ਤੁਹਾਨੂੰ ਵੇਚਣੀ ਚਾਹੀਦੀ ਹੈ कच्ची छाला गुडम कुदरती घर वालप स्टेप जाने ਤੇਰਾ ਪਿੰਡ ਕਿਹੜਾ ਦੱਸਿਆ ਸੀਗਾ ਜੀ ਕੋਟਕਪੂਰਾ ਜੀ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਪਹਿਲਾਂ ਕੀਤੀ ਕੀਤੀ ਭੁੱਲ ਜਾਣੇ ਨਾਲ 60-70 ਹੋ ਗਏ ਹਾਂਜੀ ਹੋਰ ਕਿਸੇ ਵੀਰ ਦਾ ਸਵਾਲ ਜੋਰ ਸਾਹਿਬ ਜਿੰਦਾਬਾਦ ਕਦੀ ਸਿੰਘ ਜੀ ਹਾਂਜੀ ਹਾਂਜੀ ਜੋਰ ਸਾਹਿਬ ਨੂੰ ਸਵਾਲ ਦੋ दवाई पुछनी सी के ਸਰ ਉਸ ਪਾਲੀ ਦੇ ਵਿੱਚ ਨਾ ਕੱਖ ਨੇ ਜਿਹੜੀ ਆਪਾਂ ਗੰਨਾ ਲਾਉਣਾ ਕਿਹੜੀ ਦਵਾਈ ਛਿੜਕਾਂ ਦੀ ਕੱਖਾਂ ਨੂੰ ਖਤਮ ਕਰਨ ਵਾਸਤੇ ਕਿੰਨਾ ਏਰੀਆ ਉਹ ਚਾਰ ਕਨਾਲਾ ਨਹੀਂ ਜੀ ਚਾਰ ਕਨਾਲਾ ਹੱਥੀ ਕਰ ਦੇ ਠੀਕ ਹੈ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇੱਕ ਤਾਂ ਸਰਦਾਰ ਕੁਲਦੀਪ ਸਿੰਘ ਮੈਨੂੰ ਕੁੰਡਾ ਕੁੰਡਾ ਨੀ ਖੋਲਦੇ ਹਾਲਾਂਕਿ ਤੁਸੀਂ ਵਾਰ ਵਾਰ ਜੌਲ ਸਾਹਿਬ ਕਰੀਏ ਪਰ ਇਹ ਕੁੰਡਾ ਫੇਰ ਨੀ ਖੋਲ ਰਿਹਾ ਕਹਿੰਦੇ ਹੈ ਹੀ ਨੀਗਾ ਜੌਲ ਅੱਛਾ ਦੂਸਰੀ ਗੱਲ ਇਹ ਕਰੀ ਜਿਹੜੇ ਕੋਟਕਪੂਰੇ ਵਾਲੇ ਕਹਿੰਦੇ ਆ ਟੋਡੇ ਵਾਲੇ ਆ ਤੁਸੀਂ ਤਾਂ ਭੁੱਲਣੇ ਟੋਡਾ ਤਾਂ ਇਹਨਾਂ ਨੇ ਖੜਾਇਆ ਨੀ ਤੁਹਾਨੂੰ ਪਿੱਪੜ ਬਰੋਟੇ ਕੋਲ ਦੁਕਾਨ ਇਹਨਾਂ ਦੀ ਟੋਡੇ ਦਾ ਹੈਗਾ ਖੇਤ ਬਾਹਰ ਤੁਸੀਂ ਅੱਜ ਬਹੁਤ ਸੋਹਣਾ ਮੱਕੀਆਂ ਦਾ ਦੱਸ ਰਹੇ ਹੋ ਕਮਾਦ ਦੱਸ ਰਹੇ ਹੋ ਖੀਰਾ ਦੱਸਤਾ ਪਰ ਵੱਖਰੀਆਂ ਜਿਹੜੀਆਂ ਸਰਦੀ ਦੀਆਂ ਸਬਜ਼ੀਆਂ ਉਹਨੂੰ ਖੇਤ ਵੱਖਰੇ ਚ ਵੀ ਦੱਸ ਦਿਓ ਕਿਵੇਂ ਲਾਉਣਾ ਕੀ ਕੁਛ ਕਰਨਾ ਕੀ ਕੁਛ ਲਾਓ ਫਾਇਦਾ ਉਹਦਾ ਬਹੁਤ ਹੋਊ ਇਹ ਬਜੇਟ ਸਾਹਿਬ ਰਹਿ ਗਈ ਗੱਲ ਦੂਸਰੇ ਬਿਰਕ ਸਾਹਿਬ ਅੱਜ ਕਿੱਥੇ ਨੇ ਬੜੀ ਐਬਸੈਂਸ ਉਹਨਾਂ ਦੀ ਫੀਲ ਕਰ ਰਹੇ ਹਾਂ ਆਪਾਂ ਉਹ ਕੋਈ ਵਿਦਾਈ ਕਰਦੇ ਸੀ ਲੇਟ ਹੋ ਰਹੇ ਹੋ ਅੱਛਾ ਸਬਜ਼ੀ ਬਾਰੇ ਚਾਨਣਾ ਪਓ ਇੱਕ ਨਾ ਇਹਨੂੰ ਪੜ੍ਹਨੇ ਪਾਤਾ ਕਿਸਾਨ ਹੁਣ ਤਾਂ ਖੇਤੀ ਕਰੀ ਗਿਆ ਪਰ ਨਹੀਂ ਜੀ ਹੁਣ ਦੱਸਦਿਆ ਵੀ ਐ ਮੱਕੀ ਚ ਕਮਾਦ ਕਰ ਲਈਏ ਫਲਾਨਾ ਕੁਛ ਆ ਕਰ ਲਈਏ ਹੁਣ ਇਹ ਸਿੱਖਣ ਲੱਗਿਆ ਊੜਾ ਆੜਾ ਹੁਣ ਇਹ ਕਾਮਯਾਬ ਰਹਿਣਗੇ ਪੜ੍ਹਿਆ ਲਿਖਿਆ ਵਾਲੇ ਕਿਸਾਨ ਬਣ ਗਏ ਹੁਣ ਇਹ ਖਾਸ ਚੀਜ਼ਾਂ ਪੈਦਾ ਕਰਨਗੇ ਕਾਮਯਾਬ ਰਹਿਣਗੇ ਗੁਆਂਢੀ ਵੀ ਇਹਨਾਂ ਦੀ ਨਕਲ ਕਰਨਗੇ ਹੁਣ ਤੁਸੀਂ ਇਹ ਬਣ ਗਏ ਨਾ ਸਬਜ਼ੀਆਂ ਬਾਰੇ ਦੱਸ ਦਿਓ ਹੋਰ ਸਬਜ਼ੀਆਂ ਬਾਰੇ ਚਾਨਣ ਕਰ ਦਿਓ ਇਹ ਬਾਬੇ ਸਬਜ਼ੀਆਂ ਬਾਰੇ ਗੱਲ ਹਾਲੇ ਕਰਨੀ ਨਹੀਂ ਹੁੰਦੀ ਤਾਂ ਇਹਦੇ ਗੰਨਾ ਬਜਾਉਣਾ ਇਹਨਾਂ ਨੂੰ ਗੰਨੇ ਨਾਲ ਕਰ ਲੈਣੀ ਆ ਨਾਲ ਇਹ ਗੰਨੇ ਦੇ ਵਿੱਚ ਕਿਹੜੀਆਂ ਫਸਲਾਂ ਬੀਜਣਾ ਉਹਦੇ ਨਾਲ ਕਰਾਂਗੇ ਸਬਜ਼ੀਆਂ ਵਾਸਤੇ ਜੋ ਸਭ ਸਮਾਂ ਬਣਾ ਲਈ ਸਬਜ਼ੀਆਂ ਵਾਸਤੇ ਕੱਲੀ ਕੱਲੀ ਜਿੱਦਾਂ ਹੁਣ ਗੋਭੀ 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 ਲਾ ਦੋ ਕਹਿੰਦੇ ਗੋਭੀ ਕਹਿੰਦੇ ਲਾ ਦੋ ਨਾਲੇ ਉਹ ਜਿਹੜੀ ਅੱਗੇ ਦੇਖੋ ਬੜਾ ਸਪਸ਼ਟ ਗੱਲ ਹੈਗਾ
अगेतिया सब्जियां पैदा करना हरेक किसान दे बस दा रोग नहीं। असी इस गल दे धारनी आ ਵੀ ਜਿਸ ਵੇਲੇ ਮੌਕਾ ਆਉਂਦਾ ਸੀਜ਼ਨ ਆਉਂਦਾ ਜਿਸ ਫਸਲ ਦਾ ਉਹਨੂੰ ਉਸ ਵੇਲੇ ਲਾਇਆ ਜਾਏ। ਇਹ ਤਾਂ ਝਾੜ ਵੱਧ ਨਿਕਲਦਾ, ਇੱਕ ਸਪਰੇ ਦੀ ਲੋੜ ਨੀ ਪੈਂਦੀ, ਇੱਕ ਖਾਦ ਦੀ ਲੋੜ ਨੀ ਪੈਂਦੀ। ਇਹਦੇ ਵਿੱਚੋਂ ਜਿਹੜਾ ਹੈ ਅਜੇ ਤੱਕ ਆਪਾਂ ਪਿਛਲੇ ਹਫਤੇ ਤੱਕ ASR ਦੇ ਦੁਆਲੇ ਰਹੇ, ਅੱਜ ਸ਼ਿਫਟ ਕੀਤਾ ਹੈਗਾ ਗੰਨੇ ਦੀ ਬਿਜਾਈ ਦੇ ਬਾਰੇ। ਗੰਨੇ ਦੀ ਬਿਜਾਈ ਵਾਸਤੇ ਪਹਿਲਾਂ ਵੀ ਅਪ੍ਰੈਲ ਮਹੀਨੇ ਵੀ ਗੱਲ ਕਰਦੇ ਆਉਂਦੇ ਆ, ਇਹ ਵੀਰਾਂ ਨੇ ਮੱਕੀ ਬੀਜੀ ਹੋਈ ਆ, ਮੱਕੀ ਦੇ ਵਿੱਚ ਮੂੰਗੀ ਲਾਈ ਹੋਈ ਹੈ ਜਾਂ ਮਾਂਹ ਲਾਏ ਹੋਏ। ਹੁਣ ਸਾਡਾ ਇਹ ਪਾਠ ਕਰਮ ਸ਼ੁਰੂ ਹੋ ਗਿਆ ਵੀ ਗੰਨੇ ਦੀ ਬਿਜਾਈ ਸਮੇਂ ਸਿਰ ਹੋ ਜਾਏ ਅਗਸਤ ਮਹੀਨੇ। ਉਸ ਜਿਹਨਾਂ ਦੇ ਦਾਮ ਗੁੜ ਬਣਾਉਣਾ ਉਹਨਾਂ ਵਾਸਤੇ 85 ਵਧੀਆ, 98 ਵਧੀਆ, 92 ਵਧੀਆ, ਇਹ ਵਰਾਟੀਆਂ ਹੈਗੀਆਂ। ਤੇ ਜਿਹਨਾਂ ਨੇ ਮਿਲ ਵੀ ਸਿੱਟਣਾ ਬਾਕੀ ਵਰਾਟੀਆਂ 95 ਵਧਾਰ ਹੋਰ ਵੀ ਹੈਗੀ। ਉਹ ਵੀ ਜਿਸ ਵੇਲੇ ਬੀਜ ਲੈਂਦੇ ਆ ਨਾ ਉਸ ਵੇਲੇ ਡਿਸਕਸ ਕਰ ਲੈਂਦੇ ਆ। ਜਿਹੜੀਆਂ ਸਬਜ਼ੀਆਂ ਦਾ ਲਾਉਣ ਵਾਲਾ ਮਾਮਲਾ ਹੈ ਉਹ ਤਾਂ ਆਪਣਾ ਡਿਟੇਲ ਕਰਾਂਗੇ ਨਾ। ਏਦਾਂ ਦੂਸਰਾ ਮਸਲਾ ਹੈਗਾ ਸਰੋਂ ਦਾ, ਸਰੋਂ ਦਾ ਹੁਣ 15 ਅਗਸਤ ਤੋਂ ਬਿਜਾਈ ਸ਼ੁਰੂ ਕਰ ਰਹੀ ਹੈ। ਉਹ ਤਾਂ ਸੀ ਉਹਨੂੰ ਗੱਲ ਟੱਚ ਕਰਨ ਵਾਲੀ ਗੱਲ ਵੀ ਜਿਹੜਾ ਵੀਰਾਂ ਨੂੰ ਕਿਹਾ ਸੀ ਬੀਜ ਰੱਖਣ ਵਾਸਤੇ ਬਾਬੇ ਦੇ ਨਾਂ ਦਾ, ਉਹਨਾਂ ਨੇ ਕਿੰਨਾ ਕੁਝ ਕੀਤਾ ਉਹਦੇ ਬਾਰੇ ਵੀ ਆਪਣੇ ਕੁਲਦੀਪ ਸਿੰਘ ਜੀ ਪੁੱਛ ਲਈਏ। ਕਿਸੇ ਵੀਰਾਂ ਨੇ ਬੀਜ ਰੱਖਿਆ? ਹੈਲੋ, ਹਾਂਜੀ ਹਾਂਜੀ, ਦੱਸੋ ਜੀ, ਜੇ ਕੋਈ ਹੈ ਤਾਂ ਉਹ ਆਪਣਾ ਹੈਂਡ ਰੇਜ਼ ਕਰ ਸਕਦਾ। ਸੁਹਾਗਣੀ ਸਾਹਿਬ ਤੋਂ ਪੁੱਛੋ। ਇੱਕ ਨਾ ਜਿਹੜੇ ਵੀਰਾਂ ਨਾਲ ਚਮਨ ਲਾ ਦੇ ਪ੍ਰੀਤਮ ਸਿੰਘ ਨੇ ਕਿਹਾ ਸੀ ਹੈਂਡ ਰੇਜ਼ ਕਰਦਾ ਕਰੋ, ਫਿਰ ਤੁਹਾਡਾ ਨਾਂ ਆਟੋਮੈਟਿਕ ਉੱਪਰ ਆ ਜਾਂਦਾ ਗਾ, ਉਦੋਂ ਫਿਰ ਅਨਮਿਊਟ ਕਰਨਾ ਸੌਖਾ ਹੁੰਦਾ ਗਾ। ਹਾਂਜੀ ਸੁਹਾਗਣੀ ਜੀ, ਐਂ ਕਰੋ ਜੀ। ਹਾਂਜੀ ਡਾਕਟਰ ਸਾਰਿਆਂ ਨੂੰ ਤੁਹਾਨੂੰ ਵੀ ਘੱਟੋ ਘੱਟ 31 ਕਿਸਾਨ ਆਪ ਹੀ ਜੋੜਨੇ ਪੈਣੇ, ਹੋਕਾ ਸੱਚ ਦਾ ਲੈ ਕੇ ਤੁਰਨਾ ਹੈ। ਤੁਸੀਂ ਬੀਬੀ ਅਗੇਤੀ ਡਾਕਟਰ ਸਾਹਿਬ ਨੂੰ ਕਹਿਣਾ ਸਾਹਿਬ ਨੂੰ ਵੱਧ ਝਾੜ ਵਾਲੀ ਚਾਹੀਦੀ ਹੈ ਜੀ। ਅਗੇਤੀ ਪਿਛਲੇ ਵਾਰੀ ਅਗੇਤੀ ਨਿਕਲਦੀ ਘੱਟ ਹੈ, ਪਿਛਲੇ ਵਾਰ ਖਰਾਬ ਹੋ ਗਿਆ ਸੀ ਨਾ, ਮੌਸਮ ਬੜਾ ਖਰਾਬ ਹੋ ਗਿਆ ਸੀ ਨਾ, ਮੀਂਹ ਪੈ ਗਿਆ ਸੀ। ਬਾਕੀ ਚਲੋ ਕਿਸਾਨ ਵੀਰ ਤਾਂ ਜਿੰਨੇ ਜੁੜਦੇ ਆ, ਬਾਕੀ ASR ਦਾ ਬਹੁਤ ਵਧੀਆ ਰਿਜ਼ਲਟ ਆ ਜੀ, ਜਿਹੜਾ ਦੇਖਦਾ ਬੰਦਾ ਖੁਸ਼ ਹੋ ਜਾਂਦਾ ਜੀ। ਬਾਕੀ ਕੱਖ ਵੀ ਨੀ ਹੋਇਆ ਜੀ ਇਹਦੇ ਤੇ ਤਕਨੀਕ ਨਾਲ, ਸਭ ਤੋਂ ਬੜੀ ਪ੍ਰੋਬਲਮ ਦਾ ਲੋਕ ਬਹੁਤਿਆਂ ਨੂੰ ਕੱਖਾਂ ਦਾ ਡਰ ਤਾਂ, ਕੱਖ ਹੋਣਗੇ ਕੱਖਾਂ ਦਾ ਬਹੁਤ ਵਧੀਆ ਰਿਹਾ ਜੀ। ਤੁਹਾਡੇ ਫਰੂਟ ਤੇ ਟਮਾਟਰ ਤਾਂ ਬਹੁਤ ਜ਼ਿਆਦਾ ਹੋਇਆ, ਪੰਛੀ ਤੁਹਾਡੇ ਬੜੇ ਪਿਆਰੇ ਸੀ ਕਮਾਦ ਵਿੱਚ, ਹੁਣ ਵੀ ਹੈਗੇ ਆ? ਹਾਂਜੀ ਹਾਂ, ਸਾਰਾ ਕੁਝ ਉੱਕਣੇ ਜੀ, ਕਮਾਦ ਤਾਂ ਬਹੁਤ ਰੋਜ਼ ਮਿੰਨਤ ਉਹਦਾ ਸਾਂਭਣ ਦੀ ਹੋਈ ਪਈ ਵੀ ਡਿੱਗਣ ਤੋਂ ਕਿਵੇਂ ਬਚੂ। ਬੜਾ ਹੋ ਗਿਆ, ਬੰਨਣਾ ਨੀ ਟਿੱਕੀ ਜਾਵੇ, ਬੰਨਣਾ ਨੀ ਤੁਸੀਂ ਉਹਨੂੰ, ਨਾ ਜੀ ਨਾ, ਮਿੱਟੀ ਲਾਉਣੀ ਪਊ ਜੀ ਹੋਰ ਥੱਲੇ। ਹਾਂ ਮਿੱਟੀ ਲਾ ਲਓ, ਤੇਲਾ ਨੀ ਬੜਾ ਹੀ ਨਰਮੇ ਚ, ਮੈਨੂੰ ਲੱਗਦਾ ਜਿਹੜੀਆਂ ਆਪਾਂ ਹੋਰ ਫਸਲਾਂ ਬੀਜਦੇ ਹਾਂ ਇਹਨਾਂ ਤੋਂ ਵੀ ਤੇਲਾ ਆਈ ਜਾਂਦਾ ਜੀ, ਜਿਵੇਂ ਭਿੰਡੀਆਂ ਭੁੰਡੀਆਂ ਲਾ ਦਿੰਦੇ ਵਿੱਚ ਜਾ। ਹੈਲੋ, ਹਾਂਜੀ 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 ਹਾਂਜੀ, ਫੁੱਟਬਾਲ ਨੂੰ ਕਹਿ ਰਹੇ ਬਣਦੇ ਨੇ, ਕੱਲ ਦੇਖ ਲੋ
चढ़दी कला गे वधिया जी चढ़दी कला पूरा वधिया फिट आ कम अपना सारा कुछ हल्दी जेडी ओदो हरी जी हुंदी सी हले भी होई जांदी है जी विच विच जेडी ओ सही रहे पानी घट लाए पहला हल्दी नहीं ओनु की हुंदा हल्दी ना पहला पानी असी मक्की दे हिसाब नाल लाए जी ओनु पानी मैनूं इहदे वध पालदी है हरी हो जांदी आ पंद्रह जुलाई उन्नी जुलाई हले जमी नूं महीना होया मक्की है बस मक्की हुण ओह सल्लियां काफी ओहदियां हो गईयां हुण देखदे आं उहनूं फिर ओह तों बाद लावांगे जी ओहदे विच प्रैक्टिकल करे भावी 3 फुट मिट्टी पट लेनी ओहदे नाल जी अपना मिट्टी ना पट के ना उहनूं 30 किलो मिट्टी ले लेनी आ उहनूं 200 लीटर पानी च घोल लेना जी 3 फुट बांस बोकी ना जी 3 फुट मिट्टी पट के ओ कहिंदे वी 30 किलो दे लगभग लेके 200 किलोग्राम पानी च घोल लो घोल के उहनूं जदों उहनूं हिला लो पूरा हिला के जदों नित्र जे गई जी उहनूं पानी नूं लग करके ओहदे विच रिंड दा तेल पा दिओ ओहदी स्प्रे कर देण जी तेला जिहड़ा हैगा उड़दा जां वाला इह रहिंदी नहीं वधिया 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 सारी खत्म हो गई जी ओहनां दे कहिंदे साडे तेला नहीं रहिंदा बस ये मान लो 3 फुट बांस बोकी ना मिट्टी पट के 30 फुट लगभग कहिंदे 200 लीटर पानी च घोल लो उहनूं चंगी तरह घोल के पानी नतार के अड कड लो ओहदे च 1 किलो 1 लीटर पा दे ओहदे च रिंड दे तेल दा ते ओहदी बस स्प्रे कर दो जी होर कबीर थैंक यू दावी जी बस जी करो जी फिर समाप्ति हां जी डॉक्टर साहब करो समाप्ति बस है नहीं कोई जी अच्छा फिर तुहाडा कोई सवाल हो तुसी भी दस दो बस जी मेरे तो सारे ठीक है जी तुसी तो कल भी चढ़दी कला गए सी अज भी चढ़दी कला जी तो बाबे ने तुहानू रखना भी चढ़दी कला जी है डॉक्टर साहब तुसी एक सौखा तरीका दस रहे सी रिंडे नालों ते तेल नालों एक तरीका दस रहे चुप करके दसो करा तुसी दस रहे सी सौखा तरीका ਉਹ ਜੋ ਸਾਹਿਬ ਇਹ ਆ ਵੀ ਜਿਹੜਾ ਸਪਰੇ ਪੰਪ ਆ ਨਾ ਹਾਂਜੀ ਇਹਨੂੰ ਪਾਣੀ ਨਾਲ ਭਰ ਲਓ ਬੂਟੇ ਨੂੰ ਆ ਲਓ ਹਰੇਕ ਪਾਣੀ ਦੇ ਹਾਂਜੀ ਕੁਛ ਵੀ ਪਾਣਾ ਠੀਕ ਆ ਇਹ ਨਾ ਮੇਰੀ ਸਪੈਨਿਸ਼ ਨਾ ਇੰਟੋਮੋਲੋਜੀ ਆ ਤੇ ਗ੍ਰਾਮ ਬੀ ਜੀ ਪੀ ਆ ਹਾਂਜੀ ਕਿਹੜੇ ਕੁੜੇ ਮਾਇਨੇ ਹੋਏ ਸ਼ੂ ਮੰਤਰ ਪਰ ਉਹ ਜਿਸ ਵੇਲੇ ਇਹ ਦੂਸਰੇ ਗੱਲ ਦਾ ਕਹਿੰਦਾ ਇਕੱਲੇ ਪਾਣੀ ਨਾਲ ਮਰਨ ਵਾਲੇ ਲੋਕਾਂ ਨੂੰ ਯਕੀਨ ਨਹੀਂ ਹੋਣਾ ਤੇ ਮਰ ਜਾਣ ਵਾਲੇ
खर्च कोई नी गा हर वे आशीर्वाद बाबे रखना बोला बहुत वधिया डिस्कशन हो गया देखो अपना कि गल दसी जो साहब ने कि वधिया अपनी ऑब्जरवेशन दसिया ने ਇੱਦਾਂ ਹੀ ਆਪਾਂ ਵੱਧਦੇ ਕਦਮ ਤੁਸੀਂ ਨਾ ਅੱਗੇ ਨੂੰ ਚੱਲਣ ਲੱਗ ਪਏ ਹੋ ਪਿਛਲੇ ਸਾਲ ਗੱਲਾਂ ਸਿਰਫ ਇੱਕ ਫਸਲ ਦੀ ਹੁੰਦੀਆਂ ਸੀ ਇਸ ਸਾਲ ਗੱਲਾਂ ਉਹਦੇ ਵਿੱਚ ਲਗਾਈ ਮੱਕੀ ਮੱਕੀ ਨੂੰ ਵੇਚਣ ਬੱਚੇ ਟਾਂਡਿਆਂ ਨੂੰ ਖੇਲਾਂ ਵਿੱਚ ਸੁੱਟਣ ਦੀਆਂ ਇਹ ਗੱਲਾਂ ਤੁਹਾਡੇ ਵੱਲੋਂ ਹੋਣ ਲੱਗੀਆਂ ਇਹ ਹੈ ਖੇਤੀ ਦਾ ਕੁਦਰਤੀ ਘਰ ਇਹ ਬਾਬੇ ਦੀ ਕਿਰਪਾ ਹੋ ਰਹੀ ਹੈ ਇੱਥੇ ਆਪਾਂ ਹੁਣ ਇਹਦੀ ਸਮਾਪਤੀ ਕਰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਬਣਾ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।